ਅੱਜ ਇੱਕ ਨਵਾਂ ਮੋੜ, ਨਵੀਂ ਕਹਾਣੀ ਪੰਜਾਬੀ ਲਹਿਰ ਟੀਮ ਅੱਜ ਸਰੋਤਿਆਂ ਵਾਸਤੇ ਇੱਕ ਨਵੀਂ ਕਹਾਣੀ, ਨਵਾਂ ਦਿਨ, ਨਵੀਂ ਜਗ੍ਹਾ ਲੈ ਕੇ ਆ ਰਹੇ ਹਾਂ। ਅੱਜ ਕੈਲੀਫੋਰਨੀਆ USA ਸ਼ਹਿਰ ਯੂਨੀਵਰਸਿਟੀ ਵਿੱਚ ਸਿੱਖ ਸਪੋਰਟਸ ਐਸੋਸੀਏਸ਼ਨ ਨੇ ਆਪਣਾ ਮੈਚ ਕਰਵਾਏ ਆ। ਉਹਨਾਂ ਵਿੱਚ ਕੁਛ ਮੁਸਲਮਾਨ ਵੀਰ ਆਪਣੀਆਂ ਟੀਮਾਂ, ਆਪਣੇ ਬੱਚੇ ਲੈ ਕੇ ਆਏ ਆ, ਪਰਿਵਾਰ ਲੈ ਕੇ ਆਏ ਆ। ਉਹਨਾਂ ਨੇ ਇੱਥੇ ਬੱਚੇ ਖੇਡੇ ਆ, ਉਹਨਾਂ ਨੂੰ ਇਨਾਮ ਵੀ ਮਿਲੇ ਆ। ਆਓ ਉਹਨਾਂ ਬੱਚਿਆਂ ਦੇ ਨਾਲ ਗੱਲਬਾਤ ਕਰੀਏ, ਉਹਨਾਂ ਦੇ ਬਜ਼ੁਰਗਾਂ ਨਾਲ ਪੁੱਛੀਏ ਵੀ ਸਰਦਾਰਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ ਟ੍ਰੀਟ ਕੀਤਾ, ਉਹ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਆ, ਤਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਸਲਾਮ ਅਲੈਕਮ ਜਨਾਬ, ਕੀ ਨਾਮ ਆਪਣਾ ਜੀ? ਸ਼ਾਇਦ ਕਿਹੜੀ ਜਗ੍ਹਾ ਤੁਸੀਂ, ਕਿੱਥੋਂ ਆਏ ਤੁਸੀਂ ਜੀ? ਸਾਰੇ ਮੁਸਲਮਾਨ ਵੀਰਾਂ ਦੇ ਬੱਚੇ ਆਪਣੇ ਕਰਾਚੀ ਤੋਂ ਪਰਿਵਾਰ ਆ ਆਏ ਆ, ਇਹਨਾਂ ਨਾਲ ਗੱਲਬਾਤ ਕੀਤੀ ਆ। First place winners, like what's up? Now and then you get a big trophy. ਦੇਖੋ ਜੀ, ਇਹਨਾਂ ਦੀ ਕਰਾਚੀ ਵਾਲੇ ਬੱਚਿਆਂ ਦੇ ਇਹਨੂੰ ਇਨਾਮ ਦਿੱਤੇ ਜਾ ਰਹੇ ਆ, ਇਹਨਾਂ ਨੂੰ ਫਸਟ ਪ੍ਰਾਈਜ਼ ਮਿਲਿਆ ਜੀ। ਸਲਾਮ ਅਲੈਕਮ ਜਨਾਬ, ਆਪਣਾ ਕਿਆ ਨਾਮ ਹੈ ਜੀ? ਅਸਦ। ਆਪ ਕਹਾਂ ਸੇ ਹੋ? ਕਰਾਚੀ ਸੇ। ਆਪ ਅੱਜ ਫ੍ਰੀ ਯੂਨੀਵਰਸਿਟੀ ਮੇ ਫੰਕਸ਼ਨ ਮੇ ਹਿੱਸਾ ਲਿਆ, ਆਪਕੋ ਕੈਸਾ ਲਗਾ? ਬਹੁਤ ਅੱਛਾ ਲਗਾ। ਹਾਂਜੀ, ਸਰਦਾਰ ਲੋਕਾਂ ਨੇ ਆਪਸੇ ਪਿਆਰ ਕੀਆ ਕਿ ਨਹੀਂ? ਬਹੁਤ ਅੱਛਾ ਲਗਾ, ਬਹੁਤ ਇੰਜੋਏ ਕੀਆ, ਬੱਚੋ ਨੇ ਬਹੁਤ ਇੰਜੋਏ ਕੀਆ, ਬੱਚੇ ਨੇ ਇੰਜੋਏ ਕੀਆ। ਤੁਹਾਡਾ ਜੀ ਬਹੁਤ ਬਹੁਤ ਸ਼ੁਕਰੀਆ। ਹਾਂਜੀ ਹਾਂਜੀ ਜਨਾਬ, ਆਪਣਾ ਨਾਮ ਕੀ ਹੈ ਜੀ? ਅਦਨਾਨ। ਅਦਨਾਨ, ਆਪ ਕਹਾਂ ਸੇ ਹੋ? ਕਰਾਚੀ। ਕਰਾਚੀ ਸੇ ਜੀ। ਆਪੇ ਬੱਚੇ ਲੈ ਕੇ ਆਏ ਜੀ? ਸਾਰੇ ਬੱਚੇ ਹਮਾਰੇ, ਇਸ ਸਰਦਾਰ ਲੋਕਾਂ ਕੇ ਬੱਚੇ ਹੈ ਜੀ। ਜੀ, ਆਪ ਜੋ ਇਹ ਬੱਚੋ ਕੇ ਸਾਥ ਖੇਲਤੇ ਹੈ, ਕੋਈ ਮਸਲਾ ਤਾਂ ਨਹੀਂ ਹੋਤਾ? ਕੋਈ ਮਸਲਾ ਨਹੀਂ। ਹਾਂਜੀ ਜੀ ਜੀ, ਸਭ ਆਪਸ ਮੇਂ ਖੇਲਤੇ ਹੈ, ਮਜ਼ਾ। ਦੇਖੋ, ਆਪਾਂ ਇਸ ਟਾਈਮ USA ਚ ਸਰਦਾਰ ਮੁਸਲਮਾਨ ਵੀ ਸਾਰੇ ਇਕੱਠੇ ਖੇਡਦੇ ਆ, ਆਨੰਦ ਮਾਣਦੇ ਆ। ਜੀ ਜੀ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ। ਜਦੋਂ ਪਾਕਿਸਤਾਨ ਤੇ ਇੰਡੀਆ ਉਹ ਆਪਸੇ ਲੜੀ ਜਾਂਦੇ ਆ, ਉਹਨਾਂ ਨੂੰ ਉਹਨਾਂ ਨੂੰ ਸਮਝਾਓ ਵੀ ਉਹ ਕਿਸ ਤਰ੍ਹਾਂ ਅੱਗੇ ਵਾਸਤੇ ਰਹਿਣ। ਬਈ ਖੇਲ ਹੋਣੇ ਚਾਹੀਏ, ਜ਼ਿਆਦਾ ਜ਼ਿਆਦਾ ਖੇਲ ਹੋਣਾ ਚਾਹੀਏ, ਜਿੰਨਾ ਜ਼ਿਆਦਾ ਖੇਲੇਂਗੇ ਹਾਂਜੀ ਉਤਨਾ ਜ਼ਿਆਦਾ ਪਿਆਰ ਬਣੇਗਾ। ਆਪ ਆਪਣਾ ਨਾਮ ਕਿਹਾ ਜੀ? ਹਾਂਜੀ, ਅਬਦੁੱਲ ਅਜ਼ੀਮ। ਆਪ ਕਹਾਂ ਸੇ ਹੋ? ਕਰਾਚੀ। ਕਰਾਚੀ ਸੇ। ਆਪਨੇ ਅੱਜ ਕੈਸੇ ਫੀਲ ਕੀਆ ਜੀ? ਬਹੁਤ ਅੱਛਾ ਫੀਲ ਕੀਆ। ਆਪਕੇ ਬੱਚੇ ਵੀ ਆਏ ਨਾਲ? ਜੀਤ ਕੇ ਬਹੁਤ ਅੱਛਾ ਫੀਲ ਕੀਆ। ਅੱਛਾ ਜੀ, ਬੱਚੇ ਵੀ ਆਏ ਸਾਥ। ਅੱਛਾ ਜੀ, ਆਪਕੀ ਬੇਗਮ ਵੀ ਸਾਥ ਮੇ ਹੈ? ਬੇਗਮ ਮੇਰੇ ਨਹੀਂ ਹੈ। ਬੇਗਮ ਸਾਥ ਆਜ ਨਹੀਂ ਆਏ? ਅੱਛਾ ਜੀ। ਦੇਖੋ ਜੀ, ਆਪਣੇ ਹੁਣ ਤੁਸੀਂ ਕਿੰਨੇ ਪਿਆਰ ਨਾਲ ਤੇ ਸਰਦਾਰਾਂ ਦੇ ਬੱਚਿਆਂ ਨਾਲ ਬੱਚੇ ਤੁਹਾਡੇ ਖੇਡਦੇ ਆ, ਕੋਈ ਮਸਲਾ ਨਹੀਂ? ਕੋਈ ਮਸਲਾ ਨਹੀਂ ਹੋਇਆ। ਹਾਂਜੀ, ਕਿੰਨਾ ਪਿਆਰ ਆ ਉਸ ਵਿੱਚ? ਕੋਈ ਖਾਣ ਦਾ ਨਹੀਂ, ਕੋਈ ਮਜ਼ਬ ਦਾ ਕੋਈ ਮਸਲਾ ਹੈ ਜੀ? ਨੋ ਮਸਲਾ। ਹਾਂਜੀ, ਸਲਾਮ ਅਲੈਕਮ ਜਨਾਬ, ਕਿਆ ਨਾਮ ਆਪਕਾ ਜੀ? ਉਮਰ। ਆਪ ਕਹਾਂ ਸੇ ਹੋ? ਮੈਂ ਕਰਾਚੀ ਸੇ। ਕਰਾਚੀ ਸੇ। ਅੱਜ ਵੀ ਕਰਾਚੀ ਆਇਆਂ ਦਾ ਜੋਰ ਆ। ਦੇਖੋ ਜੀ, ਪਿੱਛੋਂ ਫੁੱਟਬਾਲ ਵੀ ਮਾਰ ਰਹੇ ਆ ਤੇ ਕਰਾਚੀ ਵਾਲੇ ਆਪਣੇ ਸਾਡੇ ਨਾਲ ਗੱਲਬਾਤ ਵੀ ਕਰ ਰਹੇ ਆ। ਇਹਨਾਂ ਨੂੰ ਪੁੱਛ ਰਹੇ ਮਤਲਬ ਵੀ ਤੁਸੀਂ ਕਿਹੋ ਜਿਹਾ ਫੀਲ ਕਰ ਰਹੇ ਆ। ਅੱਜ ਯੂਨੀਵਰਸਿਟੀ ਕੈਲੀਫੋਰਨੀਆ ਸਿੱਖ ਸਪੋਰਟਸ ਐਸੋਸੀਏਸ਼ਨ ਨੇ ਪ੍ਰੋਗਰਾਮ ਕਰਾਇਆ ਤੇ ਮੁਸਲਮਾਨ ਵੀਰ ਵੀ ਆਏ ਆ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਹਾਂਜੀ, ਤੁਸੀਂ ਅੱਜ ਕਿਹੋ ਜਿਹਾ ਫੀਲ ਕਰ ਰਹੇ ਇੱਥੇ ਅੱਜ ਜੀ? ਬਹੁਤ ਅੱਛਾ ਫੀਲ ਕਰ ਰਹੇ। ਅੱਛਾ, ਕੋਈ ਮਸਲਾ ਹੈ ਕਿਸੇ ਗੱਲ ਦਾ ਜੀ? ਕੋਈ ਫੀਲਿੰਗ, ਕੋਈ ਜਾਤ ਪਾਤ ਦਾ ਮਸਲਾ ਜੀ, ਕੋਈ ਧਰਮ ਦਾ ਮਸਲਾ? ਬੜੀ ਖੁਸ਼ੀ ਹੋਈ ਜੀ। ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਟਾਈਮ ਦੇਣ ਦਾ ਜੀ। ਹਾਂਜੀ ਜਨਾਬ, ਆਪਕਾ ਨਾਮ ਕਿਆ ਜੀ? ਮੇਰਾ ਨਾਮ ਤਬਰੀਜ਼ ਹੈ। ਤਬਰੀਜ਼, ਆਪ ਕਹਾਂ ਸੇ ਹੋ? ਮੈਂ ਬੰਬਈ ਸੇ। ਬੰਬਈ ਸੇ, ਆਪ ਵੀ ਮੁਸਲਮਾਨ ਵੀਰ ਹੋ? ਜੀ। ਸਲਾਮ ਅਲੈਕੁਮ ਹੈ। ਦੇਖੋ ਜੀ, ਆਪਣੇ ਇੰਡੀਆ ਵਿੱਚ ਵੀ ਕਾਫੀ ਮਸਲੇ ਹੈ, ਮੋਦੀ ਬਾਈ ਵੀ ਕੁਛ ਐਸੀ ਬਾਤ ਕਰ ਰਹੇ ਹੈ ਜੀ, ਤੇ ਅਮਰੀਕਾ ਮੇਂ ਕੋਈ ਮਸਲਾ ਨਹੀਂ ਹੈ? ਹਮਾਰੇ ਦੋਸਤ ਹੈ ਦੇਵਿੰਦਰ, ਉਨਸੇ ਹਮੇ ਇਨਵਾਈਟ ਆਯਾ ਤੋ ਹਮਨੇ ਟੀਮ ਅਸੈਂਬਲ ਕਰੀ
और हमने सभी खुशी खुशी पार्ट लिया, सभी ने मिलकर पार्ट लिया कि चलो एक अच्छा ऑर्गेनाइजेशन हो रहा है। थैंक यू जी। हम बच्चों को नाम लेते जा रहे हैं जी, जी कराची के बच्चों के जो अमेरिका बच रहते ने, इन्हों का पेरेंट्स का पिछोकड़ पाकिस्तान तो हाँ, इन्हों की साकर की टीम ने जितया, हूँ इन्हों इनाम दिते जा रहे हैं। बड़े खुश ने बच्चे, योजा प्यार हमेशा गुरु महाराज सारे परिवार रखे। देखो भी कोई मसला नहीं, धर्म का बच्चे भी इंजॉय कर रहे हैं, उन्होंने पेरेंट्स भी नाल आए हैं, उन्होंने मामा भी नाल आ। देखो धारीवाल साहब प्रधान साहब उन्होंने इनाम दे रहे हैं। देखो जी किन्नी खुशी है बच्चों में भी, बड़े आनंद मान रहे हैं। सिख स्पोर्ट्स एसोसिएशन का बहुत बहुत धन्यवाद करते हैं जिन्होंने धर्म तो बाद धर्म का कोई मसला नहीं जी। वेरी गुड। कुछ बच्चों की सेरेमनी हो रही है, उन्होंने जिन्होंने मेहनत न अपने मैच जितया, वेरी गुड। देखो जी जिन्हें बच्चों ने ट्रॉफी ली आ, ये सारे परिवार कराची तो आन के अमेरिका में सेटल हुए आ, इन्हां दे बच्चों की बच्चों भी आ। हाउ यू गाइस फील आफ्टर विनिंग? गुड, यू हैप्पी? थैंक यू। देखो जी अपने सतसंग जी मुसलमान भी ते सिख भीर दे बच्चे कठे खेडे ने, इन्हां ने कराची आलिया दे परिवारां दे बच्चियां ने जेतू ने इन्हां ने गलबात कीती आ, गुरु महाराज की कृपा हुई आ, सारे बच्चे बड़े प्यार ना गलबात कीती आ। Okay, you ready? All eyes on me. Guys, right here, please, right here. 1, 2, 3. Yay! Everybody hold it up. भाई यार इसके पेपर कहीं तक पेक्टर लेके थैंक यू।